ਡੈਨਵਰ ਕੌਮਾਂਤਰੀ ਹਵਾਈ ਅੱਡੇ ਉੱਤੇ ਇੱਕ ਫਲਾਈਟ ਵਿੱਚ ਤਕਨੀਕੀ ਖਰਾਬੀ ਆ ਗਈ। ਸੋਸ਼ਲ ਮੀਡੀਆ ਉੱਤੇ ਆਈਆਂ ਵੀਡੀਓਜ਼ ਵਿੱਚ ਲੋਕਾਂ ਨੂੰ ਐਮਰਜੈਂਸੀ ਸਲਾਈਡ ਰਾਹੀਂ ਜਹਾਜ਼ ਤੋਂ ਥੱਲੇ ਉਤਰਦੇ ਵੇਖਿਆ ਜਾ ਸਕਦਾ ਹੈ, ਜਦਕਿ ਪਿੱਛੇ ਧੂੰਆਂ ਨਿਕਲ ਰਿਹਾ ਹੈ। ਅਮਰੀਕਨ 에ਅਰਲਾਈਨਸ ਦੇ ਇਸ ਜਹਾਜ਼ ਵਿੱਚ ਟਾਇਰ ਨੂੰ ਲੈ ਕੇ ਤਕਨੀਕੀ ਦਿੱਕਤ ਉਸ ਵੇਲੇ ਆਈ ਜਦੋਂ ਇਹ ਟੇਕ ਆਫ ਕਰ ਰਿਹਾ ਸੀ। ਡੈਨਵਰ ਕੌਮਾਂਤਰੀ ਹਵਾਈ ਅੱਡੇ ਦੇ ਮੁਤਾਬਕ ਇੱਕ ਵਿਅਕਤੀ ਨੂੰ ਹਸਪਤਾਲ ਲਿਜਾਇਆ ਗਿਆ ਸੀ। You okay? No, he's not.